robotic knee replacement 10 days post-op. तुर के दिखाओ, टांके निकल गए? तुर के दिखाओ. Excellent, excellent. घर जाना है, कोई फिजियोथेरेपी नहीं करनी, वॉकिंग करनी है, साइकिलिंग करनी है ਤੇ ਸੈਰ ਕਰਨੀ ਹੈ, ਮੈਨੂੰ ਮਿਲਣ ਨਹੀਂ ਆਣਾ, ਜੀ ਕਰੇ ਤੇ ਕਦੀ ਆ ਜਾਓ, ਦਿਖਾਉਣ ਦੀ ਲੋੜ ਨਹੀਂ. ਠੀਕ ਹੈ. ਇਹ ਹਸਪੀਟਲ 'ਚ ਕਿੱਦਾਂ ਰਿਹਾ? ਬਹੁਤ ਵਧੀਆ ਰਿਹਾ ਜੀ, ਸਭ ਕੁਝ ਠੀਕ, ਸਟਾਫ ਵੀ ਠੀਕ ਰਿਹਾ ਜੀ. ਹੋ ਗਏ ਪੱਟੀ ਕਰਨ ਵਾਸਤੇ ਬੰਦਾ ਵੀ ਗਿਆ, ਉਹ ਵੀ ਜਾਣੀ ਕਿ ਬਹੁਤ ਵਧੀਆ. ਕੀ ਬਾਤ ਹੈ. ਤੇ ਦਰਦ ਬਿਲਕੁਲ ਨਹੀਂ ਹੋਈ, ਬਿਲਕੁਲ ਨਹੀਂ ਹੋਈ ਦਰਦ, ਇੱਕ ਦਿਨ ਵੀ ਦਰਦ ਨਹੀਂ ਹੋਈ. ਕੀ ਬਾਤ ਹੈ, ਕੀ ਬਾਤ ਹੈ. ਕਿਉਂਕਿ ਤੁਸੀਂ ਪ੍ਰੈਸ਼ਰ ਕਰਨ ਵਾਲੇ ਵੇਲੇ ਵੀ ਕਿਹਾ ਸੀਗਾ ਪ੍ਰੈਸ਼ਰ ਬਹੁਤ ਵਧੀਆ ਹੋਇਆ, ਪਰ ਮੇਰੇ ਦਰਦ ਨਹੀਂ ਹੋਗੀ, ਬਿਲਕੁਲ ਨਹੀਂ ਹੋਗੀ. ਓਕੇ, ਟੇਕ ਕੇਅਰ. ਕੋਈ ਫਿਜ਼ੀਓਥੈਰੇਪੀ ਨਹੀਂ, ਜਸਟ ਵਾਕਿੰਗ ਐਂਡ ਸਾਈਕਲਿੰਗ. ਓਕੇ.